ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਵੈਲਕਮ ਬੈਕ ਟੂ ਮਾਈ ਚੈਨਲ दैट ਪੰਜਾਬੀ ਫੈਮਿਲੀ। ਅੱਜ ਆਪਾਂ ਬਣਾ ਰਹੇ ਹਾਂ ਵੈਜੀ ਲਜ਼ਾਨੀਆ। ਸੋ ਚਲੋ ਆਪਾਂ ਸ਼ੁਰੂ ਕਰੀਏ। ਸੋ ਇਨਗਰੀਡੀਐਂਟਸ ਜਿਹੜੇ ਮੈਂ ਲਿਆ ਵਾ ਉਹ ਹੈਗੇ ਆ ਸਪਿਨਚ 3 ਕੱਪ ਸਪਿਨਚ ਚੌਪ ਕੀਤੇ ਹੋ। ਮੈਂ 2 ਮੀਡੀਅਮ ਲਾਲ ਗੱਠੇ ਜਾਂ ਗੰਢੇ, 1 ਜਾਂ 2 ਪੀਲੀਆਂ ਸ਼ਿਮਲਾ ਮਿਰਚਾਂ, ਲਸਣ ਤੇ ਮਿਰਚ ਤੁਹਾਡੇ ਸਵਾਦ ਨਾਲ, ਤੇ ਆਪਾਂ ਲੈ ਲਏ ਕਾਲੇ ਔਲੇ 2.5 ਕੈਨ ਚ ਆਉਂਦੇ ਆ, ਤੇ ਲਾਲ ਸ਼ਿਮਲਾ ਮਿਰਚਾਂ ਤੇ ਹਰੀਆਂ ਸ਼ਿਮਲਾ ਮਿਰਚਾਂ ਤੇ ਮਸ਼ਰੂਮਸ, ਖੁੰਬਾ ਜਿਹਨੂੰ ਆਪਾਂ ਕਹਿੰਦੇ ਹਾਂ। ਆਹ ਸਾਰੀਆਂ ਆਪਣੀਆਂ ਆਈਟਮਸ ਆ ਜਿਹੜੀਆਂ ਆਪਾਂ ਨੂੰ ਚਾਹੀਦੀਆਂ ਹਜੇ ਤੜਕਾ ਬਣਾਉਣ ਲਈ। ਸੋ ਹੁਣ ਮੈਂ ਇੱਥੇ ਇੱਕ ਪੋਟ ਦੇ ਵਿੱਚ ਨੋਨ ਸਟਿਕ ਪੋਟ 'ਚ ਕੋਕੋਨਟ ਓਇਲ ਪਾ ਰਹੀ ਹਾਂ। ਇਹ 'ਚ ਤੁਸੀਂ ਪਾ ਸਕਦੇ ਆ ਜਿਹੜਾ ਮਰਜ਼ੀ ਤੇਲ, ਮੈਂ ਯੂਜ਼ਲੀ ਕੋਕੋਨਟ ਓਇਲ ਹੀ ਪਾਉਂਦੀ ਹਾਂ। ਸੋ ਹੁਣ ਜਦੋਂ ਚੱਜ ਨਾਲ ਵਾਰਮ ਹੋ ਗਿਆ, ਆਪਾਂ ਐਡ ਕਰ ਦੇਣਾ 1 ਜਾਂ 2 ਛੋਟੇ ਚਮਚੇ ਜੀਰੇ ਦੇ, ਵੱਧ ਵੀ ਐਡ ਕਰ ਸਕਦੇ ਹਾਂ, ਦਸ ਨੋਟ ਪ੍ਰੋਬਲਮ। ਥੋੜ੍ਹਾ ਹੁਣ ਇਹਨਾਂ ਨੂੰ ਭੁੰਨ ਲੈਣਾ ਲਸਣ ਦੇ ਨਾਲ ਭੁੰਨਣਾ ਆ। ਲਸਣ ਨੂੰ ਆਪਾਂ ਭੁੰਨਣਾ ਥੋੜ੍ਹਾ ਜਿਹਾ, ਤੇ ਆਪਾਂ ਮੀਡੀਅਮ ਹੀਟ 'ਤੇ ਰੱਖੋ। ਜ਼ਿਆਦਾ ਆਪਾਂ ਕਾਲੇ ਜਾਂ ਲੂਣਾ ਨਹੀਂ ਲਸਣ ਨੂੰ, ਤੇ ਜੀਰੇ ਨੂੰ ਸਲਾਈਟਲੀ ਗੋਲਡਨ ਬਰਾਊਨ ਕਰਨਾ ਚਾਹੁੰਦੇ ਹਾਂ ਆਪਾਂ ਲਸਣ ਨੂੰ। ਫਿਰ ਜਦੋਂ ਤੁਸੀਂ ਦੇਖ ਸਕਦੇ ਗੋਲਡਨ ਬਰਾਊਨ ਹੋ ਗਿਆ, ਮੈਂ ਅੱਧੀਆਂ ਮਿਰਚਾਂ ਵਿੱਚ ਪਾਈਆਂ। ਤੇ ਜਦੋਂ ਮਿਰਚਾਂ ਤੇਲ ਦੇ ਵਿੱਚ ਤੁਸੀਂ ਥੋੜ੍ਹਾ ਮਿਕਸ ਕਰਦੇ ਆ, ਉਹ ਥੋੜ੍ਹਾ ਹੋਰ ਮਿਰਚ ਦਾ ਫਲੇਵਰ ਨਿਕਲ ਆਉਂਦਾ ਹੈ। ਹੁਣ ਆਪਾਂ ਸਾਰੇ ਜਿਹੜੇ ਆਪਣੀਆਂ ਸ਼ਿਮਲਾ ਮਿਰਚਾਂ ਕੱਟੀਆਂ ਆ ਚੰਕਸ 'ਚ, ਲਾਲ, ਪੀਲੀਆਂ ਤੇ ਹਰੀਆਂ, ਉਹ ਆਪਾਂ ਸਾਰੀਆਂ ਹੌਲੀ ਹੌਲੀ ਮਿਕਸ ਕਰਕੇ ਤੇ ਕੜਛੀ ਫੇਰੀ ਜਾਣੀ। ਜਿੱਦਾਂ ਹੁਣ ਤੁਸੀਂ ਦੇਖ ਰਹੇ ਆ ਸਾਰੇ ਆਪਣੀਆਂ ਜਿਹੜੀਆਂ ਸ਼ਿਮਲਾ ਮਿਰਚਾਂ ਆ ਤੇਲ ਤੇ ਜੀਰੇ ਲਸਣ ਦੇ ਨਾਲ ਸਾਰੀਆਂ ਘੁਲ ਮਿਲ ਗਈਆਂ। ਤੇ ਇੱਦਾਂ ਹੀ ਜਦੋਂ ਘੁਲ ਮਿਲ ਜੂਗੀਆਂ, ਆਪਾਂ ਐਡ ਕਰ ਲੈਣੇ ਆਪਣੇ ਗੱਠੇ, ਉਹ ਵੀ ਆਪਾਂ ਚੰਕਸ ਕੱਟੇ ਹੋ ਆ। ਸੋ ਹੁਣ ਇੱਥੇ ਹੌਲੀ ਹੌਲੀ ਮਿਕਸ ਕਰਨਾ ਪੈਣਾ, ਤੇ ਥੋੜ੍ਹੇ ਜਿਹੜੇ ਇਕੱਠੇ ਲੇਅਰਸ ਹੁੰਦੇ ਆ ਗੱਠਿਆਂ ਦੇ, ਉਹਨਾਂ ਨੂੰ ਆਪਾਂ ਸੈਪਰੇਟ ਕਰਨਾ ਹੈ। ਸੋ ਜ਼ਿਆਦਾ ਮੋਟੇ ਪੀਸ ਨਹੀਂ, ਫਿਰ ਸਿੰਗਲ ਲੇਅਰ ਦਿਸੂਗੀ ਗੱਠਿਆਂ ਦੀ। ਇਹਨਾਂ ਨੂੰ ਐਟਲੀਸਟ 5 ਤੋਂ 10 ਮਿੰਟ ਭੁੰਨਣਾ ਆ। 10 ਮਿੰਟ ਤੋਂ ਜ਼ਿਆਦਾ ਹੋ ਜਾਂਦਾ, 5 ਮਿੰਟਾਂ ਨਾਲ ਵੀ ਜੇ ਹਾਈ ਹੀਟ 'ਤੇ ਬਥੇਰਾ। ਹੁਣ ਇੱਥੇ ਮੈਂ ਹਰੀਆਂ ਮਿਰਚਾਂ ਵੀ ਵਿੱਚ ਪਾਤੀਆਂ। ਬਸ ਮੇਕ ਸ਼ੋਰ ਕਰਿਓ ਆਪਾਂ ਜ਼ਿਆਦਾ ਦੇਰ ਇਹਨਾਂ ਨੂੰ ਭੁੰਨਣਾ ਨਹੀਂ ਤੇ ਸੌਗੀ ਨਹੀਂ ਕਰਨਾ, ਕਰੰਚੀ ਰੱਖਣੇ ਆ। ਹੁਣ ਥੋੜ੍ਹਾ ਜਿਹਾ ਮੈਂ ਲੂਣ ਪਾਤਾ। ਓਬਵੀਅਸਲੀ ਤੁਸੀਂ ਆਪਣਾ ਲੂਣ ਤੁਹਾਡੇ ਹਿਸਾਬ ਨਾਲ ਪਾਉਣਾ, ਜ਼ਿਆਦਾ ਨਹੀਂ, ਕੋਈ ਖਾਂਦੇ ਕੋਈ ਘੱਟ ਖਾਂਦੇ ਆ, ਸੋ ਉਹਦੇ ਹਿਸਾਬ ਨਾਲ ਪਾ ਕੇ ਚੱਜ ਨਾਲ ਮਿਕਸ ਹੋ ਜਾਵੇ ਲੂਣ ਸਾਰੀਆਂ ਚੀਜ਼ਾਂ ਨਾਲ। ਫਿਰ ਆਪਾਂ ਹੁਣ ਐਡ ਕਰਨੀ ਆ ਆਪਣੀਆਂ ਖੁੰਬਾਂ। ਮੈਂ ਠੰਡੇ ਪਾਣੀ 'ਚ ਪਾਈਆਂ ਆ, ਸੋ ਕਾਲੀਆਂ ਨਹੀਂ ਛੇਤੀ ਹੁੰਦੀਆਂ। ਸੋ ਉਹ 'ਚ ਪਾ ਕੇ ਸਾਰਾ ਮਿਕਸ ਕਰ ਦੇਣਾ, ਤੇ ਹੌਲੀ ਹੌਲੀ ਮਿਕਸ ਕਰ ਸਕਦੇ ਆ। ਪੱਟੀ ਕਢਾਈ ਲੈ ਸਕਦੇ, ਮੈਂ ਥੋੜ੍ਹੀ ਛੋਟੀ ਲੈ ਲਈ ਸੀ। ਪੱਟੀ ਨਾਲ ਥੋੜ੍ਹਾ ਈਜ਼ੀਅਰ ਮਿਕਸ ਹੋ ਜਾਂਦਾ ਹੈ। ਹੁਣ ਆਹ ਸਟੈਪ ਆਪਸ਼ਨਲ ਆ, ਪਰ ਤੁਸੀਂ ਲਾਲ ਮਿਰਚ ਪਾ ਸਕਦੇ ਹੋ ਜਿਹਨਾਂ ਨੂੰ ਥੋੜ੍ਹਾ ਕਰਾਰਾ ਪਸੰਦ ਆ। ਲਾਲ ਮਿਰਚ ਦੀ ਲੋੜ ਨਹੀਂ, ਪਰ ਅਸੀਂ ਲਾਈਕ ਕਰਦੇ ਹਾਂ ਸਾਰੀ ਫੈਮਿਲੀ ਲਾਲ ਮਿਰਚ ਪਾਉਂਦੀ। ਸੋ ਹੁਣ ਪੈ ਰਹੀ ਕਾਲੀ ਮਿਰਚ, ਵਧੀਆ ਹੁੰਦੀ ਹੈ, ਥੋੜ੍ਹਾ ਡਿਫਰੈਂਟ ਤਰੀਕੇ ਦਾ ਸਵਾਦ ਮਿਲਦਾ ਹੈ। ਸੋ ਕਾਲੀ ਮਿਰਚ ਪਾ ਰਹੀ ਹਾਂ। ਹੁਣ ਪੈ ਰਿਹਾ ਓਰੇਗਨੋ, ਇੱਕ ਤਰ੍ਹਾਂ ਦਾ ਹਰਬ ਆ, ਜੇ ਨਹੀਂ ਮਿਲਦਾ ਦੈਟਸ ਫਾਈਨ, ਆ ਵੀ ਸਕਿਪ ਕਰ ਸਕਦੇ ਹਾਂ। ਗਾਰਲਿਕ ਪਾਊਡਰ ਵੀ ਪਾਤਾ ਟੂ ਟੇਸਟ, ਜਿੱਦਾਂ ਦਾ ਤੁਹਾਨੂੰ ਲੱਗਦਾ, ਜੇ ਤੁਹਾਨੂੰ ਲੋੜ ਆ ਥੋੜ੍ਹੀ ਪਾ ਦਿਓ ਵਿੱਚ। ਹੁਣ ਚੱਜ ਨਾਲ ਇਹਨਾਂ ਨੂੰ ਸਾਰਾ ਕੁਛ ਮਿਕਸ ਕਰਕੇ ਮੇਕ ਸ਼ੋਰ ਸਾਰੀਆਂ ਸਬਜ਼ੀਆਂ ਨੂੰ ਈਵਨਲੀ ਸਾਰੇ ਮਸਾਲੇ ਪੈ ਰਹੇ ਆ ਜਿਹੜੇ ਆਪਾਂ ਪਾ ਰਹੇ ਹਾਂ। ਤੇ ਅਗੇਨ ਆਪਾਂ ਜ਼ਿਆਦਾ ਕੁੱਕ ਨਹੀਂ ਕਰਨਾ, ਇਹ 'ਚ ਥੋੜ੍ਹਾ ਪਾਣੀ ਵੀ ਹੋਣਾ। ਡੋਂਟ ਵਰੀ, ਉਹ ਐਂਡ 'ਤੇ ਦਿਖਾਉਂਦੇ ਕੀ ਕਰਦੇ ਹਾਂ। ਹੁਣ ਆਪਾਂ ਐਡ ਕਰ ਦੇਣਾ ਆਪਣੇ ਕਾਲੇ ਔਲੇ। ਹੁਣ ਤੁਸੀਂ ਦੇਖ ਸਕਦੇ ਸਾਰਾ ਕੁਛ ਮਿਕਸ ਹੋ ਰਿਹਾ ਹੈ, ਤੇ ਥੋੜ੍ਹਾ ਜਿਹਾ ਪਾਣੀ ਛੱਡ ਰਿਹਾ, ਬਟ ਦੈਟਸ ਫਾਈਨ। ਆਪਣਾ ਮਿਕਸਚਰ ਰੈਡੀ ਆ। ਹੁਣ ਆਪਾਂ ਇੱਕ ਪਤੀਲੇ ਦੇ ਵਿੱਚ ਪਾਣੀ ਬੋਇਲ ਕਰਨਾ ਆ, ਤੇ 1 ਚਮਚਾ ਤੇਲ ਦਾ ਪਾਉਣਾ, ਤੇ ਚੁਟਕੀ ਜਾਂ 2 ਚੁਟਕੀਆਂ ਲੂਣ ਦੀਆਂ ਪਾਉਣੀਆਂ, ਤੇ ਇਹਨੂੰ ਇੱਕ ਬੋਇਲਿੰਗ ਰਿੱਝੇ 'ਤੇ ਲੈ ਕੇ ਆਉਣਾ ਹੈ। ਸੋ ਜਦੋਂ ਪਾਣੀ ਰਿੱਝਣ ਲੱਗ ਜੂਗਾ, ਆਪਾਂ ਇੱਕ ਬਕਸਾ ਲਜ਼ਾਨੀਆ ਦਾ ਪਾਉਣਾ ਹੈ। ਤੇ ਆਹ ਤੁਸੀਂ ਆਮ ਜਿਹੜੇ ਮਰਜ਼ੀ ਸਟੋਰਾਂ ਤੋਂ ਬਾਏ ਕਰ ਸਕਦੇ ਆ। ਆਹ ਬ੍ਰਾਂਡ ਕਾਮਨ ਆ, ਕੋਈ ਜਗ੍ਹਾ ਸ਼ਾਇਦ ਮਿਲਦੀ ਵੀ ਨਹੀਂ ਹੈਗੀ। ਬਸ ਇੱਦਾਂ ਖੜੀ ਕਰਨੀ ਹੈ, ਤੇ ਆਪੇ ਇਹਨੇ ਹੌਲੀ ਹੌਲੀ ਜਿੱਦਾਂ ਪਾਣੀ ਬੇਕ ਹੋਊਗਾ ਬੋਇਲ ਹੋ ਕੇ ਪਾਸਤਾ,
ਇਹਨੇ ਥੱਲੇ ਨੂੰ ਆ ਜਾਣਾ ਹੈ। ਲਸਾਨੀਆ ਨੂੰ ਆਪਾਂ 12 ਮਿੰਟਾਂ ਲਈ ਕੁੱਕ ਕਰਨਾ ਆ। ਚੇਤਾ ਰੱਖਿਓ 12 ਮਿੰਟ ਤੋਂ ਵੱਧ ਨਹੀਂ ਹੋਣਾ ਚਾਹੀਦਾ, ਬਿਕਾਜ਼ ਆਪਾਂ ਇਹਨਾਂ ਨੂੰ ਓਵਨ 'ਚ ਵੀ ਹਜੇ ਕੁੱਕ ਕਰਨਾ ਆ। ਸੋ 12 ਮਿੰਟ ਨਾਲ ਥੋੜ੍ਹਾ ਤੁਹਾਨੂੰ ਲੱਗਣਾ ਕੱਚਾ ਹੈ ਪਾਸਤਾ, ਬਟ ਕੋਈ ਨਾ, ਲਸਾਨੀਆ ਕੁੱਕ ਹੋ ਜਾਊਗਾ ਓਵਨ ਦੇ ਵਿੱਚ। ਸੋ ਜਦੋਂ ਹੁਣ ਆਪਾਂ ਪਾਣੀ 'ਚੋਂ ਕੱਢ ਲਿਆ, ਥੋੜ੍ਹਾ 1 ਜਾਂ 2 ਚਮਚੇ ਥੋੜ੍ਹੇ ਜਿਹੇ ਤੇਲ ਦੇ ਪਾਉਣੇ ਆ ਅਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਸੋ ਆਹ ਜੁੜ ਨਾ ਜਾਣ। ਹੁਣ ਆਪਾਂ ਕਰਨਾ ਸਾਰਾ ਕੁਛ ਅਸੈਂਬਲ। ਸੋ ਮੈਂ ਲਈ ਆ ਸੌਸ, ਪਾਸਤਾ ਸੌਸ, ਅਤੇ ਚੱਜ ਨਾਲ ਇੱਕ ਨੋਨ ਸਟਿਕ ਪੈਨ ਦੇ ਵਿੱਚ ਆਪਾਂ ਈਵਨਲੀ ਸਪਰੈਡ ਕਰ ਲੈਣਾ ਹੈ, ਅਤੇ ਜ਼ਿਆਦਾ ਥੋੜ੍ਹਾ ਵੀ ਨਹੀਂ ਪਾਉਣਾ ਅਤੇ ਜ਼ਿਆਦਾ ਵੀ ਨਹੀਂ ਸੌਸ ਪਾਉਣੀ, ਈਵਨਲੀ ਹੋ ਜਾਵੇ ਕਿ ਜਿਹੜਾ ਨਾਈਸਲੀ ਸਾਰਾ ਕੁਛ ਬੋਟਮ ਲੇਅਰ ਢੱਕ ਜਾਵੇ। ਹੁਣ ਆਪਾਂ ਕੀ ਕਰਨਾ ਆ, ਪਾਸਤਾ ਲੈਣਾ ਅਤੇ ਥੋੜ੍ਹੇ ਜਿਹੇ ਐਂਡਸ ਜਿਹੜੇ ਪਾਸਤਾ ਦੇ ਇੱਕ ਦੂਜੇ ਦੇ ਉੱਪਰ ਲੇਅਰ ਕਰਨੇ ਆ। ਸੋ ਲਾਸਟ ਲੇਅਰ ਮੇਰੇ ਲਈ ਥੋੜ੍ਹਾ ਘੱਟ ਗਿਆ ਸੀਗਾ, ਸੋ ਮੈਂ ਇਹਨੂੰ ਹਾਫ ਕੱਟ ਕੇ ਨਾਲ ਜੋੜਤਾ ਸੀਗਾ। ਸੋ ਬਸ ਥੋੜ੍ਹਾ ਉੱਪਰ 'ਚ ਹੀ ਓਵਰਲੈਪ ਕਰਨਾ। ਜਦੋਂ ਆਪਾਂ ਹੁਣ ਪਾਸਤਾ ਲਸਾਨੀਆ ਟਿਕਾਤਾ, ਆਪਾਂ ਸੌਸ ਵੀ ਉਹਦੇ ਉੱਪਰ 'ਚ ਇੱਕ ਵਾਰੀ ਫੇਰ ਪਾਉਣੀ ਆ। ਰੈੱਡ ਸੌਸ ਜਿਹੜੀ ਆਪਾਂ ਪਾਈ ਦੀ ਹੈ ਪਾਸਤਾ ਸੌਸ, ਉਹ ਗਲੂ ਆ, ਸੋ ਉਹਨੇ ਸਾਰਾ ਕੁਛ ਟੂਗੈਦਰ ਰੱਖਣਾ ਆ। ਅਤੇ ਜਦੋਂ ਹੁਣ ਪਾਸਤਾ ਦੇ ਉੱਪਰ ਸੌਸ ਪਾਉਣੀ ਆਪਾਂ, ਜ਼ਿਆਦਾ ਸੌਸ ਨਹੀਂ ਪਾਉਣੀ, ਇਸ ਵਿੱਚ ਥੋੜ੍ਹਾ ਪਾਣੀ ਵੀ ਛੱਡਣ ਲੱਗ ਜਾਂਦਾ। ਚੇਤੇ ਨਾਲ ਸਾਰੀ ਐਜ ਤਾਈਂ ਵੀ ਸੌਸ ਪਾ ਦਿਓ, ਅਤੇ ਜੇ ਸਾਡਾ ਪਾਸਤਾ 'ਤੇ ਨਹੀਂ ਸੌਸ ਪਈ ਐਜ ਤਾਈਂ, ਕੰਢਿਆਂ ਤਾਈਂ, ਫਿਰ ਇਹਨੇ ਪੂਰਾ ਵੈਰੀ ਡਰਾਈ ਹੋ ਜਾਣਾ ਹੈ। ਸੋ ਹੁਣ ਨੈਕਸਟ ਆਪਾਂ ਪਾ ਰਹੇ ਹਾਂ ਰਿਕੋਟਾ ਚੀਜ਼। ਤੁਸੀਂ ਇਹਨਾਂ ਯੂਜਲੀ ਸਮ ਪੀਪਲ ਬਰਫੀ ਵੀ ਬਣਾ ਲੈਂਦੇ ਆ। ਸੋ ਆਹ ਰਿਕੋਟਾ ਚੀਜ਼ ਪਾਉਣਾ ਹੈ ਛੋਟੇ ਛੋਟੇ ਚੰਕਸ ਨਾਲ ਈਵਨਲੀ। ਮੈਂ ਅਬਾਊਟ 8 ਪੀਸ ਪਾਏ ਸੀਗੇ ਚਮਚੇ ਨਾਲ ਹੀ ਕੱਟ ਕੇ। ਕੋਈ ਜਾਣੇ ਲਾਈਕ ਕਰਦੇ ਜ਼ਿਆਦਾ ਪਾਉਣਾ ਰਿਕੋਟਾ ਚੀਜ਼, ਅਸੀਂ ਇੰਨਾ ਲਾਈਕ ਨਹੀਂ ਕਰਦੇ, ਥੋੜ੍ਹਾ ਖੱਟਾ ਜਿਹਾ ਟੇਸਟ ਆਉਂਦਾ ਹੁੰਦਾ, ਸੋ ਤੁਹਾਡੀ ਮਰਜ਼ੀ ਹੈ ਕਿੰਨਾ ਪਾਉਣਾ। ਨੈਕਸਟ ਲੇਅਰ ਹੈਗਾ ਆ ਜਿਹੜੀਆਂ ਆਪਾਂ ਸਬਜ਼ੀਆਂ ਪਾਈਆਂ। ਤੁਸੀਂ ਦੇਖ ਸਕਦੇ ਹੋ ਸਬਜ਼ੀਆਂ 'ਚ ਹਜੇ ਪਾਣੀ ਹੈਗਾ ਆ, ਦੈਟਸ ਓਕੇ। ਉਹ ਪਾਣੀ ਛੱਡਦਾ ਹੈ ਕਿ ਆਪਾਂ ਚੱਜ ਨਾਲ ਕੁੱਕ ਨਹੀਂ ਕੀਤਾ, ਅਤੇ ਆਪਾਂ ਕੁੱਕ ਤਾਂ ਨਹੀਂ ਚੱਜ ਨਾਲ ਕੀਤਾ ਕਿ ਹਜੇ ਓਵਨ 'ਚ ਵੀ ਕੁੱਕ ਹੋਣਾ ਆ। ਸੋ ਗੁੱਡ ਅਮਾਊਂਟ, ਵਧੀਆ ਅਮਾਊਂਟ ਚੱਜ ਨਾਲ ਪਾ ਲਓ ਸਬਜ਼ੀਆਂ ਦੀ। ਕੋਈ ਜੇ ਤੁਹਾਡਾ ਜੀ ਕਰਦਾ ਥੋੜ੍ਹੀਆਂ ਸਬਜ਼ੀਆਂ ਚਾਹੁੰਦੇ ਆ ਜ਼ਿਆਦਾ ਚੀਜ਼ੀ ਹੋਵੇ, ਇਹ ਵੀ ਆਪਸ਼ਨ ਹੈਗੀ ਆ, ਉਹ ਤੁਹਾਡੇ 'ਤੇ ਆ ਕਿੰਨਾ ਤੁਸੀਂ ਪਾਉਣਾ ਚਾਹੁੰਦੇ ਕਿੰਨਾ ਨਹੀਂ। ਅਤੇ ਇੱਥੇ ਮੈਂ ਪੂਰੀ ਸਬਜ਼ੀਆਂ ਨਾਲ ਭਰਤੀ 'ਚ, ਅਤੇ ਹੁਣ ਥੋੜ੍ਹਾ ਥੋੜ੍ਹਾ ਚੀਜ਼ ਪਾਉਣਾ ਆ ਬਾਈਂਡਿੰਗ ਲਈ। ਬਾਈਂਡਿੰਗ ਮਤਲਬ ਟੂਗੈਦਰ ਰੱਖਣਾ ਹੈ ਸਾਰੇ ਲੇਅਰਸ, ਸੋ ਥੋੜ੍ਹਾ ਚੀਜ਼ ਨਾਲ ਜੁੜ ਜਾਂਦਾ ਹੈ। ਜਦੋਂ ਚੀਜ਼ ਪਾਤਾ ਆਪਾਂ 3 ਰੋਆਂ ਬਣਾਉਣੀਆਂ ਆ ਸੌਸ ਦੀਆਂ ਪਾ ਕੇ। ਸੌਸ ਤਾਂ ਦੁਆਰਾ ਪਾਉਣੀ ਪੈਣੀ ਆ ਸੋ ਪਾਸਤਾ ਜੁੜ ਸਕਦਾ ਹੈ ਸੌਸ ਨਾਲ, ਅਤੇ ਸਾਰਾ ਕੁਛ ਈਵਨਲੀ ਲੇਅਰਡ ਦਿਸੂਗਾ। ਸੋ ਮੈਂ ਤੁਸੀਂ ਦੇਖੋਗੇ ਸਪਰੈਡ ਨਹੀਂ ਕਰਨਾ, ਸਿੱਧੀਆਂ ਇੱਦੀ ਲਾਈਨਾਂ ਰਹਿਣੀਆਂ। ਹੁਣ ਜਿਹੜਾ ਪਾਸਤਾ ਆਪਾਂ ਲਿਆ ਹੈ ਈਜ਼ੀਲੀ ਲੈ ਜਾਂਦਾ ਕਿ ਆਪਾਂ ਤੇਲ ਨਾਲ ਚੱਜ ਨਾਲ ਇਹਨਾਂ ਨੂੰ ਮਿਕਸ ਕੀਤਾ ਹੋਇਆ ਸੀ। ਅਤੇ ਅਗੇਨ ਆਪਾਂ ਲੇਅਰ ਪਾ ਕੇ ਬਣਾਉਣੀ ਆ, ਉੱਪਰ ਨਾਲੋਂ ਨਾਲ ਨਹੀਂ ਪਾਉਣਾ ਲਸਾਨੀਆ, ਥੋੜ੍ਹਾ ਇੱਕ ਦੂਜੇ ਦੇ ਉੱਪਰ ਹੋਣਾ ਚਾਹੀਦਾ ਲਸਾਨੀਆ। ਇੱਦਾਂ ਤਰੀਕੇ ਦੇ ਨਾਲ ਆਪਾਂ ਹੁਣ ਸਟੈਪ ਰਿਪੀਟ ਕਰ ਰਹੇ ਹਾਂ।
ਜਿਹੜਾ ਲਾਸਟ ਲੇਅਰ ਆ ਉੱਪਰ ਪਾਉਣ ਤੋਂ ਪਹਿਲਾਂ ਮੈਂ ਪਾਤਾ ਆਪਣੇ ਪਾਲਕ, ਸਪਿਨਚ। ਜ਼ਿਆਦਾ ਲੇਅਰਾਂ 'ਚ ਤਾਂ ਨਹੀਂ ਪਾਈ ਕਿ ਥੋੜ੍ਹਾ ਜਿਹਾ ਬਾਈਂਡਿੰਗ ਨੂੰ ਪ੍ਰੋਬਲਮ ਪੈ ਜਾਂਦੀ ਆ, ਜੁੜਦਾ ਨਹੀਂ ਸਾਰਾ ਕੁਛ। ਸਪਿਨਚ ਮੈਂ ਫਿਰ ਟੌਪ ਲੇਅਰ 'ਤੇ ਪਾਈ ਆ। ਸੋ ਮੈਂ ਹੁਣ ਸੌਸ ਸਪਿਨਚ ਦੇ ਉੱਪਰ ਪਾ ਕੇ ਲਾਸਟ ਰੋ ਲਜ਼ਾਨੀਆ ਦਾ ਪਾ ਰਹੀ ਹਾਂ। ਅਗੇਨ ਓਵਰਲੈਪ ਕਰਨਾ ਹੈ ਆਪਾਂ, ਐਂਡ ਜ਼ਿਆਦਾ ਸੌਸ ਦੀ ਨਹੀਂ ਲੋੜ ਸਪਿਨਚ ਦੇ ਉੱਪਰ, ਪਰ ਥੋੜ੍ਹੀ ਥੋੜ੍ਹੀ ਪਾ ਕੇ ਉਹਨਾਂ ਚੱਜ ਨਾਲ ਸਟਿਕ ਹੋ ਜਾਂਦਾ ਹੈ ਪਾਸਤਾ। ਅਤੇ ਇਸ ਤੋਂ ਬਾਅਦ ਹੁਣ ਆਪਾਂ ਕੀ ਕਰਨਾ ਆ, ਥੋੜ੍ਹੀ ਸੌਸ ਹੋਰ ਆਪਾਂ ਪਾਸਤਾ ਦੇ ਉੱਪਰ ਪਾਉਣੀ ਆ। ਫਾਈਨਲ ਸੌਸ ਹੋਣੀ ਆ, ਸੋ ਤੁਸੀਂ ਇੱਥੇ ਥੋੜ੍ਹੀ ਜ਼ਿਆਦਾ ਸੌਸ ਪਾ ਸਕਦੇ ਆ। ਜੇ ਮੇਰੇ ਵਾਂਗੂ ਥੋੜ੍ਹੀ ਘੱਟ ਜਾਵੇ ਅਤੇ ਇੱਦਾਂ ਵੀ ਰਹਿ ਸਕਦਾ, ਬਸ ਥੋੜ੍ਹੀ ਚੀਜ਼ ਉੱਪਰ ਹੋਰ ਪਾ ਦਿਓ, ਕਿ ਜੇ ਚੀਜ਼ 'ਚੋਂ ਓਇਲਸ ਨਿਕਲਣੇ ਆ ਉਹਨਾਂ ਥੋੜ੍ਹਾ ਪਾਸਤਾ ਕ੍ਰਿਸਪੀ ਨਹੀਂ ਰਹਿੰਦਾ, ਥੋੜ੍ਹਾ ਸੌਫਟ ਹੀ ਰਹਿੰਦਾ ਹੈ ਅਤੇ ਜ਼ਿਆਦਾ ਕਰੰਚੀ ਹਾਰਡ ਨਹੀਂ ਹੋ ਜਾਂਦਾ। ਹੁਣ ਟੌਪ ਲੇਅਰ ਆਪਣਾ ਲਜ਼ਾਨੀਆ ਦਾ, ਅਤੇ ਉਹਦੇ ਉੱਪਰ ਸੌਸ ਤੋਂ ਬਾਅਦ ਮੈਂ ਪਾ ਰਹੀ ਹਾਂ ਚੀਜ਼। ਚੀਜ਼ ਹੈਗਾ ਜ਼ਰੂਰੀ, ਜ਼ਿਆਦਾ ਚੀਜ਼ ਵੀ ਪਾ ਸਕਦੇ ਹਾਂ, ਮੈਂ ਤਾਂ ਥੋੜ੍ਹਾ ਹੀ ਪਾਇਆ। ਚੀਜ਼ ਥੋੜ੍ਹਾ ਪ੍ਰੋਟੈਕਟਰ ਰਹਿੰਦਾ ਹੈ, ਪਾਸਤਾ ਈਵਨਲੀ ਜਾਨੂੰ ਕੁੱਕ ਹੋ ਜਾਵੇ। ਅਤੇ ਚੀਜ਼ ਤੋਂ ਬਾਅਦ ਮੇਰੇ ਕੋਲ ਥੋੜ੍ਹੇ ਜਿਹੇ ਹਰੇ ਗੱਠੇ ਦੀਆਂ ਭੁੱਕਾਂ ਸੀਗੀਆਂ ਜੋ ਮੈਂ ਪਾਤੀਆਂ। ਐਂਡ ਆਪਾਂ ਹੁਣ ਇਹਨੂੰ 350 ਡਿਗਰੀਜ਼ 'ਚ ਅਬਾਊਟ 25 ਮਿੰਟਸ ਲਈ ਬੇਕ ਕਰਨਾ ਹੈ। ਅਤੇ ਹੁਣ ਬੇਕ ਕਰਕੇ ਆ ਐਂਡ ਰਿਜ਼ਲਟ ਆ। ਸੋ ਤੁਸੀਂ ਦੇਖ ਸਕਦੇ ਹੋ ਬਰਾਊਨਸ ਕ੍ਰਿਸਪੀ ਹੋ ਗਏ ਅਤੇ ਚੀਜ਼ ਮੈਲਟ ਹੋ ਗਿਆ ਅਤੇ ਇਟਸ ਪਰਫੈਕਟ। ਸੋ ਹੁਣ ਇਹਨੂੰ ਸਲਾਈਸਿਸ ਕੱਟ ਕੇ, ਮੈਂ ਥੋੜ੍ਹੇ 2 ਇੰਚਸ ਬਾਈ 2 ਇੰਚ ਕੱਟੇ ਆ ਸਲਾਈਸ ਕੱਟ ਕੇ। ਹੁਣ ਸਾਡੀ ਡਿਸ਼ ਹੈਗੀ ਤਿਆਰ, ਵੈਜੀਟੇਰੀਅਨ ਲਜ਼ਾਨੀਆ। ਸੋ ਹੁਣ ਤੁਸੀਂ ਇੰਜੋਏ ਕਰਕੇ ਮੈਨੂੰ ਦੱਸਿਓ ਕਿੱਦਾਂ ਦੀ ਡਿਸ਼ ਲੱਗੀ, ਅਤੇ ਜ਼ਰੂਰ ਲਾਈਕ, ਸ਼ੇਅਰ, ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਿਓ। ਥੈਂਕ ਯੂ ਫॉर ਵਾਚਿੰਗ। ਅਗਲੀ ਵਾਰੀ ਮਿਲਦੇ ਹਾਂ ਨਵੀਂ ਡਿਸ਼ ਦੇ ਨਾਲ। ਬਾਏ ਬਾਏ।